मैं आफ्टरनून वाली च गया जदों ते मेरी होगी बस माड़ी जी डिले है ना भी ये कुछ डिफिकल्टीज ने है ना भी मैं लगता भी जेडे फेस करते ऑलमोस्ट सारे स्टूडेंट है ना तो सत श्री अकाल जी सारयां नूं ते अज दा जिहड़ा व्लॉग होगा भी आपां कह सकदे हां भी कल जिहड़ी मेरी फिर तपकाई हो रही हैगी ते कल दीआं जिहड़ीआं गल्लां नेगीआं बहुत सारीआं गल्लां ने उदां भी सारीआं चीज़ां मैं अज दे व्लॉग 'च दसण दी कोशिश करूँगा। तो अज जिहड़ी डेट हो रही हैगी उह हो रही हैगी 20 सितंबर ते दिन हैगा गा ट्यूजडे। तो अज दा जिहड़ा दिन हैगा उह मेरे लिए बहुत ज़्यादा खास आ है ना भी अज सवेरे जो मैं उठाया तो जो मैं फोन चक्या तो मैं उदे उत्ते स्टेटस लगे हुए देखे है ना भी वो स्टेटस केड़े सीगे वो मैं तुहानू दस दांगा। पहला आपां बाहर चलीए तो बाहर जिहड़ी गल मेरे नाल माड़ी हुई हैगी उहदे बारे मैं तुहानू दसूँगा। तो जिहड़ा भी है ना स्टूडेंट कनेडा आउंदा गा तो उहदे नाल हमेशा ऐ हुंदी हुंदी हैगी भी वह लाजमी गल हैगी। तो हुण आपां पहला बाहर चलते हैं तो फिर तुहानू नाल दी नाल दिखाउणे आ वी की गल बणी सी गल। सो गल होया कि भी मैं पहलां सवेरे उठ्या है ना तो मैं उठ्या सीगा घट्टो घट 5:30 बजे तो 5:30 बजे उठ के तो भई उदू बाद दे विच तैयार त्यूर होके मैं गया काम ते भी मेरा काम सीगा भी काम वैसे मेरा सीगा बेकरी दा तो उते जाना हुंदा गा भी आप कह सकते हैं भी टाइम तो सुनेहा पहुँचना हुंदा भी मेरा 7 बजे सीगा 8 घंटे की शिफ्ट सीगी तो 7 बजे तो लैके आथण दे भी 3 बजे तक सीगा मेरा काम है ना। तो जो मैं पहुँचा भी उदू बाद बसा ओबियस जी गल है ना भी बसा लेट हो जाए ने गिया तो भी जो मैं पहुँचा तो 7:05 हुए से शायद है ना। तो जो मैं पहुँचा तो उन्होंने की कराया वह कहें भी बंदे पूरे हो गए तो तुम अज चले जाओ। तो उदू बाद मैं उतो आ गया है ना तो आके मैं सेफ्टी शू हाँ एक गल होर सी जे किसी वीर ने है ना सेफ्टी शू लेने है तो बैटर है भी वह बेस्ट बाय या फिर वॉलमार्ट तो ना खरीदो क्योंकि उत्थे पैंदे ने 100-100 डॉलर है ना जिहड़ा बहुत ज़्यादा हो जाता। तो जे मेरी गल करा मैं तुहानू डिस्क्रिप्शन दे लिंक विच भी लिंक पा दूंगा एक भी वह मैं लेते सी किजी जी तो सेफ्टी शू आए थे अराउंड भी तुम मनना नहीं है 25 डॉलर के मैं सेफ्टी शू लैके आएगा तो वह भी सुनो आप अगे दिखाव भी कहे जाएंगे जम्मा ब्रांड न्यू ने गए भी पर वह पहला कहना मैं कहना भी 45 डॉलर के लगे हुए थे ना कि जी जी तो तुम ए करा करो बारगेनिंग कर लिया करो है ना भी मैं पहला उन्होंने कहा भी बी 45 तो है नहीं गए मेरे को भी तू माड़ा जहा घट कर वह कहना कि घट करा है ना भी मैं क्या चल 25 लास्ट है नहीं तो हूँ भी होर भी घट कर दिता पर आप कह सकते हैं भी तुम पहला तो कित होर सारे कित ट्राई करके आया करो फिर ही उदू बाद ही कोई ना कोई चीज़ खरीदया करो उ है ना नहीं तो 100 डॉलर भी एक सेफ्टी शू वास्ते है ना लाने मैं तो नहीं लगता है वर्थ इट है। बाकी सवेरे जड़िया होर गल जो मैं स्टेटस देखा है ना भी वो स्टेटस है मेरी सिस्टर का तो मेरे जेडे ताया जी ने गे वो स्टेटस इदा भी उन्हों का है अज भी बर्थडे ठीक है तो वो हूँ इस दुनिया से है नहीं गए तो उस चीज़ ने है ना इन्ना टच किया ना मैं अज भी जमा मेरा रून निकल गया सीगा बस कंट्रोल कर लिया मैं किसी तरह तो भी वो इदा का मतलब इदा का इंसान मैं अज तक कदे आपकी जिंदगी नहीं देखे भी जोड़ा सारे नाल ही घुल मिल के रहे है ना भी उन्हां दी डैथ हुई सी जिहड़ी सारिआं नालों वड्डी इस वक्त बीमारी है ना कैंसर ते उस दे नाल जिहड़ी डैथ हुई उन्हां दी मतलब इस बंदे दा जाना है ना भी जमा भी मंजूर नहीं सीगा। ते जिहड़े मेरे घर वाले वीडियो देख रहे होणगे है ना वह भी पक्का खंप रहे आए होणगे मैनूं इंज लगता पर जो मंजूर है ना मंजूर है भी रब नूं परमात्मा नूं भी रब जो करदा है ना सोच समझ के करदा हुंदा गा ते मैनू इंज लगता भी कदे कदे ना दुनिया के अनेक लोग है ना भी इंज ही चले जाते भी जे तो वह आपकी पूरी उम्र माण के जान है ना कोई चक्कर नहीं गा पर जेडे उम्र तो पहला चले जाते हैं ना उन्हों तो दुख बहुत होंगे गा। तो बाकी
ਸਜੈਸ਼ਨ ਆ ਸਟੂਡੈਂਟਸ ਵਾਸਤੇ, ਜੇ ਤੁਹਾਡਾ 7 ਵਜੇ ਕੰਮ ਆ ਤੁਸੀਂ 6:45 'ਤੇ ਹੋਊ, ਅਤੇ ਜੇ ਤੁਹਾਡਾ 3 ਵਜੇ ਕੰਮ ਆ ਤੁਸੀਂ 2:45 'ਤੇ ਉੱਥੇ ਹੋਣੇ ਚਾਹੀਦੇ ਹੋ, ਕਿਉਂਕਿ ਉੱਥੇ ਵੀ ਜਦੋਂ ਵਾੜਦੇ ਨੇ ਜਦੋਂ ਬੰਦੇ ਪੂਰੇ ਹੋ ਜਾਂਦੇ ਨੇਗੇ ਬਾਕੀਆਂ ਨੂੰ ਉਹ ਘਰ ਭੇਜ ਦਿੰਦੇ ਨੇਗੇ। ਨੋ ਡਾਊਟ ਵੀ ਉਹਨਾਂ ਨੂੰ 3 ਘੰਟਿਆਂ ਦੇ ਰੁਪਈਏ ਦਿੰਦੇ ਨੇ ਉਹ, ਪਰ 3 ਘੰਟਿਆਂ ਹੈ ਨਾ ਵੀ ਇੱਕ ਤਾਂ ਬੰਦਾ ਘੰਟਾ ਡੇਢ ਘੰਟਾ ਤਾਂ ਉਦੋਂ ਮੈਨੂੰ ਜਾਣ 'ਤੇ ਲੱਗਦਾ ਗਾ, ਫਿਰ ਉਦੋਂ ਬਾਅਦ 'ਚ ਡੇਢ ਘੰਟਾ ਆਉਣ 'ਤੇ ਅਤੇ 3 ਘੰਟੇ ਤਾਂ ਇੱਦਾਂ ਹੀ ਹੋ ਗਏ, ਅਤੇ ਉਹੀ 3 ਘੰਟਿਆਂ ਦੀ ਉਹ ਬਸ ਪੇ ਦੇ ਕੇ ਤੋੜ ਦਿੰਦੇ ਨੇ, ਜਿਹਦਾ ਕੋਈ ਫਾਇਦਾ ਨਹੀਂ ਹੁੰਦਾ ਮੈਨੂੰ ਤਾਂ ਨਹੀਂ ਲੱਗਦਾ ਹੈਗਾ। ਅਤੇ ਬਾਕੀ ਜੇ ਗੱਲ ਕੀਤੀ ਜਾਵੇ ਮੌਸਮ ਦੀ ਹੈ ਨਾ, ਕੱਲ੍ਹ ਤਾਂ ਇੰਨੀ ਹਵਾ ਚੱਲੀ ਹੈਗੀ ਵੀ ਮੈਂ ਬੱਸ ਸਟੋਪ 'ਤੇ ਖੜ੍ਹਾ ਸੀਗਾ, ਪਹਿਲਾਂ ਮੈਂ ਹੁੱਡੀ ਪਾ ਕੇ ਗਿਆ ਸੀਗਾ ਅਤੇ ਉਦੋਂ ਬਾਅਦ ਦੇ ਵਿੱਚ ਮੈਂ ਹੁੱਡੀ ਉਤਾਰਤੀ, ਮੈਨੂੰ ਲੱਗਿਆ ਵੀ ਗਰਮੀ ਹੈਗੀ ਹੈ ਨਾ, ਹੁਣ ਵੀ ਜਿਵੇਂ ਆਹ ਦੇਖੋ ਧੁੱਪ ਨਿਕਲੀ ਪਈ ਹੋਊਗੀ ਤੁਹਾਨੂੰ ਦਿਖੀ ਜਾਂਦੀ ਹੋਊਗੀ, ਅਤੇ ਵੀ ਉਦੋਂ ਬਾਅਦ ਦੇ ਵਿੱਚ ਜਦੋਂ ਮੈਂ ਹੁੱਡੀ ਉਤਾਰਤੀ ਹੈ ਨਾ ਅਤੇ ਉਦੋਂ ਬਾਅਦ ਦੇ ਵਿੱਚ ਚੱਲਣ ਲੱਗ ਗਈ ਹਵਾ, ਅਤੇ ਇੰਨੀ ਠੰਡ ਲੱਗੇ ਵੀ ਬਹੁਤ ਹੀ ਜ਼ਿਆਦਾ ਠੰਡ ਲੱਗਦੀ ਹੁੰਦੀ ਹੈ ਜਦੋਂ ਉਰੇ ਹਵਾ ਚੱਲਦੀ ਹੈ ਹੈ ਨਾ, ਵੀ ਇੱਦਾਂ ਨਹੀਂ ਹੈਗਾ ਜਿਵੇਂ ਪੰਜਾਬ ਹੋ ਗਿਆ, ਜਿਵੇਂ ਉਹਨਾਂ ਵਿੱਚ ਠੰਡ ਠੰਡ ਜਦੋਂ ਵਗਦੀ ਹੈਗੀ ਵੀ ਹਵਾ ਚੱਲਦੀ ਹੈ ਉਹ ਠੰਡ ਵਾਲੀ ਹੁੰਦੀ ਹੈ, ਵੀ ਐਂ ਨੋਰਮਲ ਮੌਸਮ ਦੇ ਵਿੱਚ ਹਵਾ ਨਹੀਂ ਚੱਲਦੀ ਹੈਗੀ, ਅਤੇ ਨਾਲੇ ਜੇ ਹਵਾ ਚੱਲੇ ਵੀ ਤਾਂ ਉੱਥੇ ਨਾ ਵੀ ਥੋੜ੍ਹੀ ਬਹੁਤ ਲੋ ਵਗਦੀ ਹੈ, ਉਰੇ ਜਮ੍ਹਾਂ ਬਹੁਤ ਹੀ ਜ਼ਿਆਦਾ ਠੰਡੀ ਹਵਾ ਚੱਲਦੀ ਹੁੰਦੀ ਹੈਗੀ ਜਦੋਂ ਵੀ, ਅਤੇ ਜਿਹੜਾ ਡਸਟਬਿਨਾਂ ਦਾ ਰੂਲ ਹੈਗਾ ਉਹ ਇੰਝ ਹੈਗਾ ਵੀ ਜਿਹੜਾ ਆਹ ਹੈਗਾ ਇਹ 'ਚ ਆਪਾਂ ਰੱਖਣੇ ਹੁੰਦੇ ਨੇ ਰੀਸਾਈਕਲ ਵਾਲੇ, ਰੀਸਾਈਕਲ ਵਾਲੇ ਯਾਨੀ ਕਿ ਵੀ ਜਿਹੜੇ ਵਿੱਚ ਪਲਾਸਟਿਕ ਹੁੰਦੀ ਹੈ ਜਾਂ ਜਿਹੜੀ ਚੀਜ਼ ਰੀਸਾਈਕਲ ਹੋ ਜਾਏ ਹੈ ਨਾ, ਅਤੇ ਆਹ ਹੈਗਾ ਗਾਰਬੇਜ ਓਨਲੀ, ਗਾਰਬੇਜ ਓਨਲੀ ਵੀ ਜਿਹੜੀ ਚੀਜ਼ ਵੀ ਜਿਹੜੀ ਚੀਜ਼ ਤੋਂ ਨਾ ਤਾਂ ਉਹ ਔਰਗੈਨਿਕ ਹੈਗੀ ਨਾ ਉਹ ਰੀਸਾਈਕਲ ਹੋ ਸਕਦੀ ਹੈ, ਉਹਲੀ ਚੀਜ਼ ਇਹ 'ਚ ਆਉਂਦੀ ਹੈਗੀ। ਜਿਹੜਾ ਤੀਜਾ ਗਾ ਇਹ ਹੈਗਾ ਔਰਗੈਨਿਕਸ ਓਨਲੀ ਵਾਲਾ, ਔਰਗੈਨਿਕਸ ਯਾਨੀ ਕਿ ਜਿਵੇਂ ਆਪਾਂ ਕਹਿ ਦਈਏ ਵੀ ਕੋਈ ਸਬਜ਼ੀ ਵਗੈਰਾ ਦਾ ਛਿਲਕਾ ਛੁਲਕਾ ਹੈ ਨਾ ਉਹਲੀ ਚੀਜ਼। ਅਤੇ ਆਹ ਆਪਣਾ ਘਰ ਹੈਗਾ ਜਿਹ 'ਚ ਆਪਾਂ ਰਹਿੰਦੇ ਹੈਗੇ, ਅਤੇ ਆਹ ਉਹਦਾ ਫਰੰਟ ਪਾਰਟ ਹੈਗਾ, ਬਾਕੀ ਹਜੇ ਬਹੁਤ ਗੱਲਾਂ ਨੇਗੀਆਂ। ਅੱਜ ਵੀ ਮੈਂ ਜਾਣਾ ਗਾ 3 ਵਜੇ ਕੰਮ 'ਤੇ, ਹੁਣ ਵੱਜੇ ਆ ਮੈਨੂੰ ਲੱਗਦਾ ਵੀ 10:30 ਹੋਏ ਹੋਣਗੇ, ਅਤੇ ਮੈਂ ਕਿਹਾ ਵੀ ਅੱਜ ਵੀਡੀਓ ਬਣਾ ਲਈਏ ਹੈ ਨਾ, ਬਹੁਤ ਟਾਈਮ ਹੋ ਗਿਆ ਸੀਗਾ ਅਪਲੋਡ ਕਰਨ ਦਾ, ਵੀ ਟਾਈਮ ਵੀ ਹੁਣ ਟਾਈਮ ਤਾਂ ਹੁੰਦਾ ਗਾ ਅਪਲੋਡ ਕਰਨ ਦਾ, ਪਰ ਐਡਿਟ ਕਰਨ ਦਾ ਟਾਈਮ ਨਹੀਂ ਹੁੰਦਾ, ਮੈਨੂੰ 3 ਦਿਨ ਲੱਗ ਗਏ ਹੈ ਨਾ, ਵੀ ਹੌਲੀ ਹੌਲੀ ਐਡਿਟ ਕਰਦਾ ਮੈਂ, ਇੱਦਾਂ ਨਹੀਂ ਹੈਗਾ। ਇੱਕ ਤਾਂ ਵੀ ਲੈਪਟੋਪ ਹੈਗਾ ਜਿਹੜਾ ਮੇਰਾ, ਉਹਦੀ ਮੈਮਰੀ ਮਾੜੀ ਜਿਹੀ ਘੱਟ ਹੈਗੀ, ਅਤੇ ਉਹਦੇ ਵਿੱਚ ਜਦੋਂ ਮੈਂ ਐਡਿਟ ਕਰਨ ਲੱਗਦਾ ਉਹ ਕਦੇ ਕਦੇ ਹੈਂਗ ਹੋ ਜਾਂਦਾ ਹੈਗਾ, ਤਾਂ ਕਰਕੇ ਕੋਈ ਨਾ ਆਪਾਂ ਵੀ ਜਦੋਂ ਯੂਟਿਊਬ ਤੋਂ ਲੱਗ ਗਏ ਕਮਾਉਣ ਹੈ ਨਾ, ਉਦੋਂ ਬਾਅਦ ਦੇ ਵਿੱਚ ਆਪਾਂ ਮੈਕਬੁੱਕ ਲੈ ਕੇ ਆਵਾਂਗੇ ਅਤੇ ਉਹਦੇ ਵਿੱਚ ਐਡਿਟ ਕਰਿਆ ਕਰਾਂਗੇ ਸਾਰੀ ਵੀਡੀਓ। ਅਤੇ ਬਾਕੀ ਦੇ ਗੱਲਾਂ ਆਪਾਂ ਬਾਅਦ ਦੇ ਵਿੱਚ ਕਰਦੇ ਹਾਂ, ਕੁਛ ਖਾਂਦੇ ਹਾਂ ਪੀਂਦੇ ਹਾਂ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅਤੇ ਮੈਨੂੰ ਲੱਗਦਾ ਵੀ ਆਵਾਜ਼ ਮਾੜੀ ਜਿਹੀ ਘੱਟ ਆ ਰਹੀ ਹੋਊਗੀ ਕਿਉਂਕਿ ਹੁਣ ਮਾਈਕ ਨਹੀਂ ਲੱਗਿਆ ਹੋਇਆ ਹੈਗਾ, ਮੈਂ ਇਕੱਲੇ ਫੋਨ ਨਾਲ ਰਿਕਾਰਡ ਕਰ ਰਿਹਾ। ਅਤੇ ਹੁਣ ਟਾਈਮ ਹੋਇਆ ਹੋਊਗਾ ਘੱਟੋ ਘੱਟ 11:05 ਹੈ ਨਾ, ਉਦੋਂ ਬਾਅਦ ਦੇ ਵਿੱਚ ਮੈਨੂੰ ਵਲੌਗ ਕਰਨ ਦਾ ਟਾਈਮ ਲੱਗ ਗਿਆ ਕਿਉਂਕਿ ਉਦੋਂ ਬਾਅਦ ਦੇ ਵਿੱਚ ਮੈਂ ਤਿਆਰ ਹੋਇਆ ਹੈ ਨਾ, ਵੀ ਉਦੋਂ ਬਾਅਦ 'ਚ ਮੈਂ ਕੰਮ 'ਤੇ ਜਾਣਾ ਸੀਗਾ। ਹੁਣ ਹੈਗਾ ਗਾ 3 ਵਜੇ ਤੋਂ ਮੈਂ 11 ਵਜੇ ਤੱਕ ਕੰਮ 'ਤੇ ਸੀਗਾ, ਅਤੇ ਹੁਣ ਹੋ ਗਿਆ ਵਿਹਲੇ ਹੈ ਨਾ। ਅਤੇ ਇੱਕ ਗੱਲ ਮੈਂ ਦੱਸਣੀ ਸੀਗੀ ਵੀ ਕੰਮ ਵਾਲੀ ਹੈ ਨਾ, ਵੀ ਜਿਨ੍ਹਾਂ ਨੂੰ ਲੱਗਦਾ ਵੀ ਹੈ ਨਾ ਵੀ ਕੰਮ 'ਤੇ ਔਖਾ ਹੁੰਦਾ ਬੰਦਾ ਵੀ ਉਰੇ ਆ ਕੇ ਹੈ ਨਾ, ਵੀ ਬਾਹਲਾ ਜ਼ਿਆਦਾ ਔਖਾ ਹੁੰਦਾ, ਮੈਨੂੰ ਆਇਆ ਸੀਗਾ ਵੀ ਹੈ ਨਾ ਵੀ ਮੈਂ ਇਹ ਚੈਨਲ 'ਤੇ ਹੈ ਨਾ ਉਹੀ ਸੱਚ ਦਿਖਾਵਾਂ ਜਾਵਾਂ। ਅਤੇ ਮੈਨੂੰ ਲੱਗਦਾ ਵੀ ਜਿਹੜੇ ਬੰਦੇ ਨੇ ਹੈ ਨਾ ਇੰਡੀਆ ਕੰਮ ਕੀਤਾ ਹੁੰਦਾ ਗਾ, ਜਾਂ ਇੰਡੀਆ ਵੀ ਜਿਹਨੇ ਬਹੁਤ ਹੀ ਵੀ ਜਿਵੇਂ ਖੇਤਾਂ 'ਚ ਆਪਾਂ ਕਹਿ ਦਈਏ ਹੈ ਨਾ, ਜਾਂ ਆਪਦੇ ਮੰਮੀ ਡੈਡੀ ਨਾਲ ਜਿੰਨਾ ਕੰਮ ਕੀਤਾ ਹੁੰਦਾ ਗਾ, ਉਹਨੂੰ ਜਮ੍ਹਾਂ ਵੀ ਦਿੱਕਤ ਆਉਣ ਵਾਲੀ ਨਹੀਂ ਹੈਗੀ। ਮੈਂ ਸੱਚੀ ਗੱਲ ਦੱਸਦਾ ਹੈ ਨਾ ਵੀ ਮੈਂ ਆਪ ਹੁਣ 8 ਘੰਟਿਆਂ ਦੀ ਸ਼ਿਫਟ ਲਾ ਕੇ ਆਇਆ 3 ਤੋਂ 11, ਅਤੇ ਮੈਨੂੰ ਲੱਗਦਾ ਵੀ ਹਜੇ ਵੀ ਹੈ ਨਾ ਵੀ ਮੇਰੇ 'ਚ ਬਹੁਤ ਜ਼ਿਆਦਾ ਜਾਨ ਹੈਗੀ ਹੈ ਨਾ, ਵੀ ਜਿਵੇਂ ਆਪਾਂ ਕਹਿ ਦਈਏ ਵੀ ਇਹ ਕੋਈ ਝੂਠੀ ਗੱਲ ਨਹੀਂ ਹੈਗੀ, ਮੈਂ ਐਂ ਨਹੀਂ ਵੀ ਬਣਾ ਕੇ ਦੱਸ ਰਿਹਾ ਹੈ ਨਾ ਜਾਂ ਮੈਨੂੰ ਕਿਸੇ ਨੇ ਕੁਛ ਕਿਹਾ ਹੈਗਾ, ਵੀ ਜੇ ਇੰਡੀਆ ਕੰਮ ਕਰਦਾ ਪਹਿਲਾਂ ਤਾਂ ਹੈ ਨਾ ਵੀ ਉਹਨੂੰ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਆਰਾਮ ਨਾਲ ਹੈ ਨਾ ਉਰੇ ਆ ਕੇ ਵੀ ਜੇ ਕਿਸੇ ਨੂੰ ਪੈਸੇ ਬਣਾਉਣੇ ਨੇ ਹੈ ਨਾ ਜਾਂ ਫੀਸਾਂ ਵਗੈਰਾ ਕੱਢਣੀਆਂ ਨੇਗੀਆਂ, ਜੇ ਤਾਂ ਉਹਨੇ ਇੰਡੀਆ ਕੰਮ ਕੀਤਾ ਹੋਇਆ ਉਹ ਆਰਾਮ ਨਾਲ ਹੈ ਨਾ ਸਾਰੇ ਜਿਹਨੂੰ ਆਪਾਂ ਕਹਿ ਦਈਏ ਵੀ ਐਸ਼ੋ ਆਰਾਮ ਦੀ ਜ਼ਿੰਦਗੀ ਜੀ ਸਕਦਾ ਹੈ ਨਾ। ਜੇ ਦੂਜੀ ਗੱਲ ਕੀ ਆ, ਹੁਣ ਆਪਾਂ ਚੱਲੇ ਹਾਂ ਟਿੰਬ 'ਤੇ, ਅਤੇ ਦੇਖਦੇ ਹਾਂ ਕੋਈ ਕੌਫੀ ਵਗੈਰਾ ਫੜਦੇ ਹਾਂਗੇ, ਅਤੇ ਰੋਟੀ ਮੈਂ ਪਹਿਲਾਂ ਹੀ ਖਾ ਕੇ ਆਇਆ ਸੀਗਾ, ਅਤੇ ਹੁਣ ਆਪਣੀ ਬੱਸ ਵੀ ਹੈਗੀ 11:15 'ਤੇ, ਅਤੇ ਬਾਕੀ ਇੰਨੀਆਂ ਗੱਲਾਂ ਦੱਸਣੀਆਂ ਸੀ। ਦੂਜੀ ਗੱਲ ਐਂ ਦੱਸਣੀ ਸੀ ਹੈ ਨਾ ਵੀ ਜੇ ਤੁਸੀਂ ਕੰਮ 'ਤੇ ਡਰ ਜਿਹਾ ਲੱਗ ਰਿਹਾ ਹੈਗਾ ਜਾਂ ਫਿਰ ਤੁਹਾਨੂੰ ਇੱਦਾਂ ਲੱਗ ਰਿਹਾ ਵੀ ਕੰਮ 'ਤੇ ਬਾਹਲੇ ਥੱਕੇ ਪਏ ਹੋ, ਤਾਂ ਜਿਹੜਾ ਵੀ ਤੁਹਾਡੇ ਨਾਲ ਜਿਹੜਾ ਕੰਮ ਕਰਾਈ ਜਾਂਦਾ ਹੋਊਗਾ ਹੈ ਨਾ, ਵੀ ਉਹਦੇ ਨਾਲ ਹੀ ਤੁਸੀਂ ਥੋੜ੍ਹੇ ਬਹੁਤ ਗੱਲਾਂ ਕਰ ਲਿਆ ਕਰੋ। ਉਹਦੇ ਨਾਲ ਕੀ ਹੋ ਜਾਂਦਾ ਵੀ ਬੰਦੇ ਦਾ ਇੱਕ ਤਾਂ ਦੁੱਖ ਹੈ ਨਾ ਵੀ ਵੰਡਿਆਂ ਤੋਂ ਹੀ ਲੋਟ ਆਉਂਦਾ ਹੁੰਦਾ ਗਾ, ਇੱਦਾਂ ਨਹੀਂ ਹੁੰਦਾ ਵੀ ਸੰਗੀ ਨਾ ਜਾਇਆ ਕਰੋ ਵੀ ਉਰੇ ਆ ਕੇ ਹੈ ਨਾ, ਵੀ ਕਿਸੇ ਨੂੰ ਵੀ ਤੁਸੀਂ ਬੁਲਾ ਸਕਦੇ ਹੋ। ਅਤੇ ਹੁਣ ਆਪਾਂ ਟਿੰਮ 'ਤੇ ਕੌਫੀ
ਫੜਨ ਚੱਲੇ ਹਾਂ ਅਤੇ ਉਦੋਂ ਬਾਅਦ ਦੇ ਵਿੱਚ ਮਿਲਦੇ ਹਾਂ। ਸੋ ਆਪਣੀ ਹੋ ਚੁੱਕੀ ਹੈ ਪਕਾਈ, ਜਿਹੜੀ ਆਪਾਂ ਟਿਮ ਹੋਟਲ 'ਤੇ ਕੌਫੀ ਲੈਣ ਗਏ ਸੀਗੇ। ਮੈਨੂੰ ਹੁਣ ਪਤਾ ਲੱਗਿਆ ਵੀ ਕਈ ਕਈ ਟਿਮ ਹੁੰਦੇ ਨੇ ਵੀ 24 ਘੰਟੇ ਵਾਲੇ, ਪਰ ਕਈ ਟਿਮ ਹੁੰਦੇ ਹੈਗੇ ਵੀ ਉਹ ਨਹੀਂ ਖੁੱਲ੍ਹੇ ਹੁੰਦੇ, ਹੈ ਨਾ, ਜ਼ਿਆਦਾ ਦੇਰ ਤੱਕ। ਅਤੇ ਬਾਕੀ ਦੋ ਚਾਰ ਗੱਲਾਂ ਸੀਗੀਆਂ, ਹੈ ਨਾ, ਜਿਹੜੀਆਂ ਤੁਹਾਡੇ ਨਾਲ ਕਰਨੀਆਂ ਸੀਗੀਆਂ। ਵੀ ਇੱਕ ਤਾਂ ਪੁੱਛਣਾ ਸੀਗਾ ਵੀ ਨੈਕਸਟ ਵੀਡੀਓ ਦਾ, ਹੈ ਨਾ, ਮੈਂ ਦੋ ਚਾਰ ਟੋਪਿਕ ਤਾਂ ਪਹਿਲਾਂ ਤੋਂ ਹੀ ਸੋਚ ਰੱਖੇ ਨੇਗੇ, ਬਾਕੀ ਤੁਸੀਂ ਮੈਨੂੰ ਦੱਸ ਦਿਓ ਵੀ ਕਿਹੜੇ ਟੋਪਿਕ 'ਤੇ ਬਣਾਉਣੀ ਹੈਗੀ। ਸਭ ਤੋਂ ਪਹਿਲਾਂ ਤਾਂ ਹੈਗਾ ਵੀ ਜਿਹੜੇ ਕੰਮ ਨੇਗੇ ਆਪਾਂ, ਹੈ ਨਾ, ਕੈਨੇਡਾ ਆ ਕੇ ਕਰਦੇ ਹਾਂਗੇ, ਉਹਨਾਂ 'ਤੇ ਇੱਕ ਵੀਡੀਓ ਚਾਹੀਦੀ ਹੈ। ਜਾਂ ਫਿਰ ਆਪਾਂ ਕਹਿ ਸਕਦੇ ਹਾਂ ਵੀ ਲਾਈਸੈਂਸ, ਹੈ ਨਾ, ਵੀ ਹਰੇਕ ਚੀਜ਼ ਦਾ ਜਿਵੇਂ ਲਾਈਸੈਂਸ ਹੁੰਦਾ ਗਾ, ਜਿਵੇਂ ਆਪਾਂ ਕਹਿ ਦਈਏ G1 ਹੋ ਗਿਆ, ਜਾਂ ਫਿਰ ਫੋਕ ਲਿਫਟ ਵਗੈਰਾ ਦੇ, ਹੈ ਨਾ, ਉਹਨਾਂ 'ਤੇ ਇੱਕ ਵੀਡੀਓ ਮੈਂ ਬਣਾ ਸਕਦਾ ਗਾ। ਅਤੇ ਬਾਕੀ ਜਿਹੜੀ ਗੱਲ ਰਹੀ ਹੈ ਨਾ ਵੀ ਉਹ ਹੋਣਗੇ ਇਨਫੋਰਮੇਟਿਵ ਵੀਡੀਓ, ਤਾਂ ਉਹਨਾਂ ਦੀ ਮੈਂ ਵੱਖਰੀ ਪਲੇਲਿਸਟ ਆਪਣੇ ਚੈਨਲ 'ਤੇ ਕ੍ਰੀਏਟ ਕਰ ਦੂੰਗਾ। ਅਤੇ ਉਹਦਾ ਮੈਨੂੰ ਦੱਸ ਦਿਓ ਇੱਕ ਵਾਰੀ ਵੀ ਕਿਹੜੇ ਆਪਾਂ ਨੈਕਸਟ ਵੀਡੀਓ, ਹੈ ਨਾ, ਕਿਸ ਚੀਜ਼ 'ਤੇ ਪਾਈਏ। ਅਤੇ ਬਾਕੀ ਜੋ ਦੋ ਚਾਰ ਗੱਲਾਂ ਹੋਰ ਨੇਗੀਆਂ ਵੀ ਆਪਦਾ ਜਦੋਂ, ਹੈ ਨਾ, ਇੰਡੀਆ ਤੋਂ ਆਉਣੇ ਹੋਊਗੇ, ਸਭ ਤੋਂ ਪਹਿਲੀ ਚੀਜ਼ ਆਪਦਾ ਟਾਈਮ ਮੈਨੇਜਮੈਂਟ, ਹੈ ਨਾ, ਸਿੱਖੋ ਵੀ ਆਪਣਾ ਆਪਦਾ ਟਾਈਮ ਕਿਵੇਂ ਮੈਨੇਜ ਕਰਨਾ। ਮੈਂ ਦੇਖਿਆ ਵੀ ਕੈਨੇਡਾ ਦੇ ਵਿੱਚ, ਹੈ ਨਾ, ਜਿੰਨੇ ਮੈਨੂੰ ਦਿਨ ਹੋਏ ਨੇ ਵੀ ਆਲਮੋਸਟ 20 ਦਿਨ ਹੋ ਗਏ ਮੈਨੂੰ, ਅਤੇ ਮੈਨੂੰ ਲੱਗਦਾ ਵੀ, ਹੈ ਨਾ, ਲੋਕਾਂ ਦਾ ਉਰੇ ਟਾਈਮ ਹੀ ਨਹੀਂ ਮੈਨੇਜ ਹੋ ਰਿਹਾ ਵੀ ਉਹ ਉੱਠਦੇ ਕਿੰਨੇ ਵਜੇ ਨੇ, ਸੌਂਦੇ ਕਿੰਨੇ ਵਜੇ ਨੇ, ਉਸ ਚੀਜ਼ ਕਰਕੇ, ਹੈ ਨਾ, ਉਹਨਾਂ ਦਾ ਸਾਰਾ ਦਿਨ ਹੀ ਐਂ ਲੰਘ ਜਾਂਦਾ ਗਾ। ਅਤੇ ਬਾਕੀ ਜਿਹੜੀ ਗੱਲਾਂ ਨੇਗੀਆਂ ਉਹ ਇੱਕ ਗੱਲ ਆਏ ਵੀ ਆਪਦੇ ਜਦੋਂ ਤੁਹਾਨੂੰ, ਹੈ ਨਾ, ਉਰੇ ਆ ਕੇ ਵੀ ਜਦੋਂ ਇੱਦਾਂ ਫੀਲ ਹੁੰਦਾ ਵੀ ਤੁਸੀਂ ਇਕੱਲੇ ਹੋ, ਹੈ ਨਾ, ਤਾਂ ਜਾਂ ਤਾਂ ਬੈਸਟ ਚੀਜ਼ ਦੋ ਹੀ ਨੇ, ਹੈ ਨਾ। ਸਭ ਤੋਂ ਪਹਿਲਾ ਚੀਜ਼ ਹੈ ਵੀ ਤੁਸੀਂ ਜਿਹੜੇ ਗਾਣੇ, ਹੈ ਨਾ, ਤੁਹਾਨੂੰ ਸੁਣਨੇ ਚੰਗੇ ਲੱਗਦੇ ਨੇ ਉਹਨਾਂ ਨੂੰ ਸੁਣਿਆ ਕਰੋ। ਦੂਜਾ ਜਿਹੜੀ ਗੱਲ ਆ, ਹੈ ਨਾ, ਜਦੋਂ ਤੁਹਾਨੂੰ ਐਂ ਵੀ ਮੂਡ ਨਹੀਂ ਹੈਗਾ ਵੀ ਗਾਣੇ ਸੁਣਨ ਦਾ, ਤੁਸੀਂ ਆਪਦੇ ਘਰ ਚੁੱਪ ਕਰਕੇ ਫੋਨ ਲਾ ਲਿਆ ਕਰੋ। ਅਤੇ ਮੈਨੂੰ ਇਸ ਗੱਲ ਦੀ ਪੂਰੀ ਗਰੰਟੀ ਹੈ ਵੀ, ਹੈ ਨਾ, ਘਰ ਦੇ ਤੁਸੀਂ ਕਿੰਨੇ ਹੀ ਦੁੱਖ 'ਚ ਹੋ, ਅਤੇ ਉਹ ਤੁਹਾਡਾ ਹਮੇਸ਼ਾ ਮੂਡ ਠੀਕ ਕਰ ਹੀ ਦੇਣਗੇ, ਹੈ ਨਾ। ਤੁਸੀਂ ਕਿੰਨੇ ਹੀ ਡਿਪਰੈਸ਼ਨ 'ਚੋਂ ਜਾਂ ਫਿਰ ਕਿਸੇ ਵੀ ਮੈਨੂੰ ਆਲਮੋਸਟ 6 ਸਾਲ ਮੈਂ ਹੋਸਟਲ 'ਚ ਗੁਜ਼ਾਰਿਆ, ਹੈ ਨਾ, ਅਤੇ ਜਦੋਂ ਵੀ ਤੁਹਾਨੂੰ ਇੱਦਾਂ ਲੱਗੇ ਹੁਣ ਯਾਰ ਜਮ੍ਹਾਂ ਅੱਕੇ ਪਏ ਹਾਂ, ਤਾਂ ਉਦੋਂ ਤੁਸੀਂ ਚੁੱਪ ਕਰਕੇ ਆਪਦੇ ਘਰਦਿਆਂ ਨੂੰ ਵੀਡੀਓ ਕਾਲ ਲਾ ਲਿਆ ਕਰੋ, ਅਤੇ ਤੁਹਾਡੀ ਸਾਰੀ ਥਕਾਨ ਦਿਨ ਦੇ ਚੁੱਭ ਜੂਗੀ। ਅਤੇ ਬਾਕੀ ਹੁਣ ਆਪਣੀ ਬੱਸ ਜਿਹੜੀ ਸੀਗੀ ਉਹ ਆਪਾਂ ਦੇਖਦੇ ਹਾਂਗੇ ਕਦੋਂ ਹੈਗੀ, ਅਤੇ ਬੱਸ 'ਚ ਬਹਿ ਕੇ ਬਾਕੀ ਤੁਹਾਨੂੰ ਬਾਹਰ ਦਾ ਵਿਊ ਦਿਖਾਉਣੇ ਹੈਗੇ। ਸੋ ਮਿੱਤਰੋ, ਉਦੋਂ ਸਵੇਰ ਵਾਲੀ, ਹੈ ਨਾ, ਮਾੜੀ ਜਿਹੀ ਕਹਾਣੀ ਰਹਿ ਗਈ ਸੀਗੀ ਅਧੂਰੀ, ਅਤੇ ਉਹ ਕੁਛ ਆਏ ਸੀਗੀ ਵੀ ਉਦੋਂ ਬਾਅਦ ਦੇ ਵਿੱਚ, ਹੈ ਨਾ, ਕੰਮ 'ਤੇ ਪਹਿਲਾਂ ਮੈਂ ਗਿਆ ਅਤੇ ਉਹਨਾਂ ਨੇ ਵਾਪਸ ਮੋੜਤਾ ਸੀਗਾ। ਉਦੋਂ ਬਾਅਦ 'ਚ ਮੈਂ ਸੇਫਟੀ ਸ਼ੂ ਲੈਣ ਗਿਆ, ਹੈ ਨਾ, ਉਹਨੇ ਮੋਰਨਿੰਗ ਵਾਲੀ ਸੀਗੀ ਮੇਰੀ ਪਹਿਲਾਂ, ਅਤੇ ਉਹ ਮੈਨੂੰ ਕਹਿੰਦੇ ਵੀ ਮੋਰਨਿੰਗ ਵਾਲੀ ਬਜਾਏ ਤੂੰ, ਹੈ ਨਾ, ਆਫਟਰਨੂਨ ਸ਼ਿਫਟ ਲਾ ਲਾ। ਮੈਂ ਕਿਹਾ ਠੀਕ ਹੈ, ਹੈ ਨਾ, ਅਤੇ ਉਦੋਂ ਬਾਅਦ ਦੇ ਵਿੱਚ ਮੈਂ ਆਫਟਰਨੂਨ ਵਾਲੀ 'ਚ ਗਿਆ ਜਦੋਂ, ਅਤੇ ਮੇਰੀ ਹੋ ਗਈ ਬੱਸ ਮਾੜੀ ਜਿਹੀ ਡਿਲੇ, ਹੈ ਨਾ, ਵੀ ਇਹ ਕੁਛ ਡਿਫੀਕਲਟੀਜ਼ ਨੇ, ਹੈ ਨਾ, ਵੀ ਮੈਨੂੰ ਲੱਗਦਾ ਵੀ ਜਿਹੜੇ ਫੇਸ ਕਰਦੇ ਆ ਆਲਮੋਸਟ ਸਾਰੇ ਸਟੂਡੈਂਟ, ਹੈ ਨਾ, ਵੀ ਕੰਮ 'ਤੇ ਮੈਂ ਮਾੜਾ ਜਿਹਾ ਲੇਟ ਸੀਗਾ, ਵੀ ਮੇਰੀ ਵੀ ਗਲਤੀ ਨਹੀਂ ਸੀ, ਹੈ ਨਾ, ਵੀ ਮੈਂ ਸਹੀ ਐਗਜੈਕਟ ਟਾਈਮ 'ਤੇ, ਹੈ ਨਾ, ਪਹੁੰਚਣ ਵਾਲਾ ਸੀ, ਉਹ ਬੱਸ ਮਾੜੀ ਜਿਹੀ ਲੇਟ ਹੋ ਗਈ, ਵੀ ਉਰਾਂ ਵਾਲੀਆਂ ਬੱਸਾਂ ਜਿਹੜੀਆਂ ਬਰੈਂਪਟਨ ਦੀਆਂ ਨੇਗੀਆਂ ਉਹ ਲੇਟ ਹੋ ਜਾਂਦੀਆਂ ਨੇ, ਹੈ ਨਾ, ਅਤੇ ਉਹ ਮਾੜੀ ਜਿਹੀ 10 ਮਿੰਟ ਲੇਟ ਹੋ ਗਈ, ਜਿਹਦੇ ਕਰਕੇ ਉਹਨਾਂ ਨੇ ਕੀ ਆ ਮੈਨੂੰ ਦੁਬਾਰਾ ਫੇਰ, ਉਹ ਕਹਿੰਦੇ ਵੀ ਨਹੀਂ ਬਈ ਤੁਸੀਂ ਜਾਓ, ਹੈ ਨਾ। ਅਤੇ ਉਦੋਂ ਬਾਅਦ ਦੇ ਵਿੱਚ ਜਦੋਂ ਮੈਂ ਦੁਬਾਰਾ ਜਦੋਂ, ਹੈ ਨਾ, ਵੀ ਨੈਕਸਟ ਡੇ ਮੈਂ ਜਦੋਂ ਸ਼ਿਫਟ ਲਾਉਣ ਗਿਆ, ਅਤੇ 3 ਤੋਂ 11 ਵਾਲੀ, ਅਤੇ ਉਦੋਂ ਕੀ ਹੋਇਆ ਮੇਰੇ ਨਾਲ ਵੀ ਜਿਹੜੀ 501 ਨੰਬਰ ਬੱਸ ਸੀਗੀ, ਅਤੇ ਉਹ ਹੋ ਗਈ ਭਾਈ ਫੁੱਲ, ਅਤੇ ਤਾਂ ਕਰਕੇ ਮੈਨੂੰ ਜਿਹੜੀ ਆ ਉਹ ਬੱਸ ਛੱਡਣੀ ਪਈ। ਅਤੇ ਰਾਤ ਦੇ ਘੱਟੋ ਘੱਟ 12:30 ਵਜੇ, ਹੈ ਨਾ, ਵੀ ਮੈਂ 1 ਕਿਲੋਮੀਟਰ ਤੁਰ ਕੇ ਆਇਆ ਪੈਦਲ ਘਰ, ਵੀ ਬੱਸਾਂ ਨਹੀਂ ਚੱਲਦੀਆਂ ਹੁੰਦੀਆਂ ਉਰੇ ਰਾਤ ਨੂੰ, ਵੀ ਬਹੁਤ ਹੀ ਘੱਟ ਚਾਂਸ ਨੇ ਵੀ ਤੁਹਾਡੇ, ਹੈ ਨਾ, ਮੈਕਸੀਮਮ 1:30 ਵਜੇ ਤੱਕ ਆਖਰੀ ਬੱਸ ਹੁੰਦੀ ਹੈਗੀ, ਵੀ ਉਹ ਵੀ ਜੇ ਤੁਹਾਡੀ ਕਿਸਮਤ ਚੰਗੀ ਆ ਤਾਂ, ਨਹੀਂ ਤਾਂ ਐਤਵਾਰ ਨੂੰ ਉਹ ਵੀ ਨਹੀਂ ਚੱਲਦੀ ਹੁੰਦੀ। ਵੀ ਮੇਰਾ ਜਿਹੜਾ ਦੋਸਤ ਆ ਤਾਂ ਰਹਿੰਦਾ, ਹੈ ਨਾ, ਵੀ ਉਹਨੇ ਨਾਲ ਇੱਕ ਬਾਹਲੀ ਮਾੜੀ ਚੀਜ਼ ਹੋਈ ਸੀਗੀ, ਉਹ ਸਟੋਰੀ ਅਸੀਂ ਤੁਹਾਨੂੰ ਕਿਸੇ ਦਿਨ ਹੋਰ ਦੱਸਾਂਗੇ। ਅਤੇ ਜਿਹੜੀ ਹੋਰਰ ਵਾਲੀ ਸਟੋਰੀ ਆ, ਹੈ ਨਾ, ਵੀ ਉਰੇ ਉਹ ਆਲਮੋਸਟ ਵੀ ਸੱਚੀ ਹੈਗੀ,
ਉਹ ਵੀ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਹੈ ਨਾ ਜੇ ਤੁਸੀਂ ਚਾਹੋਗੇ ਤਾਂ ਵੀ ਅਸੀਂ ਪਰਟੀਕੁਲਰ ਸਟੋਰੀ 'ਤੇ ਇੱਕ ਵੀਡੀਓ ਬਣਾ ਸਕਦੇ ਹਾਂ ਵੀ ਉਹ ਕੀ ਹੋਇਆ ਸੀਗਾ ਅਸਲੀ ਹੈ ਨਾ ਕਹਾਣੀ ਕੀ ਸੀਗੀ ਅਤੇ ਜਿਹੜੀ ਤੀਜੀ ਚੀਜ਼ ਆ ਉਹ ਥੋੜ੍ਹੀ ਜਿਹੀ ਇੰਟਰਸਟਿੰਗ ਆ ਜਿਹੜੀ ਤੁਹਾਨੂੰ ਦੱਸਣੀ ਸੀਗੀ ਵੀ ਹੁਣ ਆਪਾਂ Q&A ਦੀ ਵੀਡੀਓ ਕਰਾਂਗੇ ਹੈ ਨਾ ਵੀ ਜਿੰਨੇ ਤੁਹਾਡੇ ਕੁਐਸਚਨ ਨੇਗੇ ਕੈਨੇਡਾ ਬਾਰੇ ਜਾਂ ਫਿਰ ਕਿਸੇ ਹੋਰ ਚੀਜ਼ ਬਾਰੇ ਉਹ ਆਪਾਂ ਪੂਰਾ ਪਰਟੀਕੁਲਰ ਵੀ ਇੰਸਟਾਗ੍ਰਾਮ 'ਤੇ ਵੀ ਪਾਵਾਂਗੇ ਯੂਟਿਊਬ 'ਤੇ ਵੀ ਪਾਵਾਂਗੇ ਜਿੰਨੇ ਤੁਹਾਡੇ ਹੈ ਨਾ ਕੁਐਸਚਨ ਹੋਏ ਉਹ ਸਾਰਿਆਂ ਨੂੰ ਆਨਸਰ ਕਰਾਂਗੇ ਅਤੇ ਇੰਟਰਸਟਿੰਗ ਉਹਦੇ ਵਿੱਚ ਚੀਜ਼ ਕੀ ਹੈਗੀ ਇੰਟਰਸਟਿੰਗ ਚੀਜ਼ ਇਹ ਹੈਗੀ ਵੀ ਉਹਦੇ ਵਿੱਚ ਮੈਂ ਥੋੜ੍ਹੀ ਜਿਹੀ ਐਡੀਟਿੰਗ ਜ਼ਿਆਦਾ ਵਧੀਆ ਕਰੂੰਗਾ ਹੈ ਨਾ ਵੀ ਉਹਦੇ ਵਿੱਚ ਤੁਹਾਨੂੰ ਦੋ ਰੋਲ ਦੇਖਣ ਨੂੰ ਮਿਲਣਗੇ ਵੀ ਜਿਵੇਂ ਹੁੰਦਾ ਨਹੀਂ ਹੁੰਦਾ ਵੀ ਇੱਕ ਵੀਡੀਓ ਦੇ ਵਿੱਚ ਦੋ ਬੰਦੇ ਸੇਮ ਖੜ੍ਹੇ ਹੁੰਦੇ ਹੈਗੇ ਅਤੇ ਆਪਾਂ ਟਰਾਈ ਕਰਾਂਗੇ ਉਹ ਵਾਲਾ ਕੰਸੈਪਟ ਵੀਡੀਓ 'ਚ ਲਿਆਉਣ ਦਾ ਹੈ ਨਾ ਅਤੇ ਜਿਹੜੀ ਲਾਸਟ ਗੱਲ ਮੈਂ ਇਸ ਦੇ ਵਿੱਚ ਕਹਿਣੀ ਹੈ ਹੈ ਨਾ ਵੀ ਜੇ ਕਿਸੇ ਬੰਦੇ ਨੂੰ ਹੈ ਨਾ ਕੈਨੇਡਾ ਜਿਹੜਾ ਵੀਡੀਓ ਬਣਾਉਣਾ ਚਾਹੁੰਦਾ ਗਾ ਅਤੇ ਉਹਨੂੰ ਵੀ ਐਡੀਟਰ ਲੱਭ ਰਿਹਾ ਕੋਈ ਹੈ ਨਾ ਅਤੇ ਉਹ ਮੈਨੂੰ ਦੱਸ ਸਕਦਾ ਕਿਉਂਕਿ ਮੈਂ ਥੱਲੇ ਲਿੰਕ ਪਾ ਦੂੰਗਾ ਆਪਣੀ ਈਮੇਲ ਐਡਰੈਸ ਦਾ ਜਾਂ ਫਿਰ ਇੰਸਟਾਗ੍ਰਾਮ 'ਤੇ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ ਅਤੇ ਮੈਂ ਤੁਹਾਡੀ ਵੀਡੀਓ ਐਡਿਟ ਕਰ ਦਿਆ ਕਰੂੰਗਾ ਬਾਕੀ ਦੀਆਂ ਗੱਲਾਂ ਆਪਾਂ ਉੱਥੇ ਕਰ ਲਾਂਗੇ ਠੀਕ ਆ ਅਤੇ ਅੱਜ ਦੇ ਲਈ ਇੰਨਾ ਹੀ ਸੀਗਾ ਅਤੇ ਹੁਣ ਮੈਂ ਖਾ ਚੁੱਕਿਆ ਰੋਟੀ ਹੈ ਨਾ ਅਤੇ ਬਸ ਅੱਜ ਦੇ ਲਈ ਇੰਨਾ ਹੀ ਅਤੇ ਬਾਕੀ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨੈਕਸਟ ਵਲੌਗ ਦੇ ਵਿੱਚ ਤੁਹਾਡਾ ਬਾਏ ਬਾਏ।